ਕੋਈ ਗੱਲ ਦੱਸ ਸਕਦੀ ਮੇਰੇ ਨਾਲ ਕੀ ਹੋਇਆ ਹੈ। खबरी पढ़ाई पढ़ाई अज तो बाद मेनू लोग जग्गा नाम तो जानन गए। कोई ना जग्गा मेनू भी लोग खबरी नाम तो जानन गए। मेनू तो मेरे भाई को कत हो गया। भाई बहुत टाइम हो गया हुण नहीं आउंदा एक मां। मेरी रातां दी नींद हराम करती हुण मेरियां इंतजार दियां घड़ियां खत्म हुंदियां जांदियां ने। हां भाई खबरी ए लोक आए नहीं लौटाउणे इन्हां नूं जाके आए दसो वी जग्गा पैसे बणदा पैसे इन्हां नूं पिंड वालियां नूं बाहरले देश जाण दा खासा चा उठिया होया। मैं खबर लै के आउणा भाई जाके होर पिंड च की हो रिहा हैगा। दबाओ थले करना दबाओ थले मेरे दोस्त दियां ककारियां मेरे कन्नां दे विच पूछदियां ने रात नूं जाके पिंड दे विच खबर लै वी किहनूं किहनूं करजा चाहीदा जग्गा फ्री दिंदा जा मेरा शेर बण के आउणा भाई। मैं आया भज के असीं इहने कागज पत्तर तैयार करदे आं भाई। हां भाई कोई करो खबर पक्की होवे खबर पक्की लै के आई पक्की भाई पक्की लै के आऊं। चुप पड़दा भाई जी चुप ओके आए करो मुंडियो अज पिंड दे लोकां तक करजा दे देवांगे तुसीं आए करो पार्टी शार्टी करदे आं। आओ ते बकरा बकरा चाड़ो अज ओ चक लो बकरे अज चन्ना पुत्त। हां जी बापू ते पानी दा लिया दो घुट। आ गई बापू आ गई बस थोड़ा जे कम रह गया। आ गई बापू ले आई मेरा पुत्त बन के लो बापू जी पानी बापू जी। एकम गेरे नु देखे नु मेरी अखा तरस गिया किन्ने साल हो गए उना नु गेरे नु। कोई ना पता आ जांदा हो टाइम ता लगदे ही आ अपने घरे हुण करजे वाले भी गेड़ा मारन लग गए। कोई ना बापू जी तुसी टेंशन ना लो अपने पिंड विच जग्गा जग्गा सुनया वा ओ पैसे दिंदा वा। अच्छा हां जी कोई ना फिर मैं करदा उनु देख लेने पुछ लेने जो आपां नु दे देवे आपां मोड़ दांगे। हां जी बापू जी तुसी पता कर लो। ਕੋਈ ਨੀ ਤੂੰ ਮੈਂ ਕਰਕੇ ਆਉਣਾ ਜਾਣਾ ਮੈਂ ਹੈ ਠੀਕ ਆ ਬਾਪੂ ਬੰਦ ਘਰੇ ਕੰਮ ਜਿਹੜਾ ਕਰਨਾ ਲੱਤ ਬਣ ਕੇ ਕਰਦਾ ਠੀਕ ਆ ਬਾਪੂ ਜੀ ਠੀਕ ਆ। ਭਾਈ ਕਾਬਰੀ ਆਉਂਦਾ ਭੱਜਿਆ ਭੱਜਿਆ ਡਿੱਗਦਾ ਆਉਂਦਾ ਕੋਈ ਵੱਡੀ ਖਬਰ ਵਾਲਾ ਓ ਮੇਰਾ ਸਾਹ ਲੱਟਦੀ ਆਉਂਦਾ ਓਏ ਖੜਾ ਉਕਰਾ ਖੜਾ ਕਿਹੜਾ ਬਾਜੇ ਚੱਕੀ ਫਿਰਦਾ ਓ ਭਾਈ ਕਰਜ਼ੇ ਵਾਲੇ ਬਹੁਤ ਨੇਗੇ ਓਏ ਭਾਈ ਮੈਂ ਖਬਰ ਲੈ ਕੇ ਆਇਆ ਪਿੰਡ ਚੋਂ ਓ ਤੇਰਾ ਝੋਲਾ ਭਰ ਦੇਗੇ। ਆ ਬਾਜੀ ਕਿਰਪਾ ਕਰ ਦਿਓ ਓ ਮੁੰਡਿਓ ਓਏ ਹੁਣ ਛੋਡੀ ਗਰੀਬੀ ਗਰੂਬੀ ਚੱਕ ਲਿਆ ਏ ਐ ਚੱਕ ਲਓ
चलो जग्गा भाई है अपना जग्गा भाई जिंदाबाद जग्गा भाई हाय करो चलो फिर झोला भर दे झोला अपना अज खबरी खोसा खबरी ਬਾ ਖਬਰੀ ਮੰਨ ਗਏ ਤੈਨੂੰ ਓਏ ਬੜੇ ਪੈਸੇ ਖਬਰੀ ਖੁਸ਼ ਹੋਇਆ ਵਰਦਾ ਬਾਈ ਅੱਜ ਓ ਬਾ ਖਬਰੀ ਚੱਕਾ ਚੱਕਾ ਹੋਈ ਪਈ ਆ ਪੈਸੇ ਆਉਣੇ ਪੈਸੇ ਬਾਈ ਹੁਣ ਆ ਗਿਆ ਆ ਗਿਆ ਚੱਕਾ ਆ ਗਿਆ ਇਹਨੇ ਕਰਜ਼ਾ ਲੈਣਾ बारे जाना कर्जा ले सकता जग्गा भाई जग्गा भाई जग्गा भाई ओए खबरी ओए तुसी नोटा दियां ढेरियां दियां ढेरियां लातियां मैनू लगदा पिंड वालियां नू पागल कर दोगे पागल पर मेरी एक गल सुन लो इन्हां नू कर्जा ऐ नहीं देना ਗੱਲ ਸੁਣ ਲਾ ਜਿਹੜੀ ਗੱਲਬਾਤ ਆ ਸਾਰੀ ਤੇਰੇ ਤੇ ਆਉਣੀ ਆ ਕਾਕਾ ਠੀਕ ਆ ਜੱਗੇ ਬਾਈ ਉਠਾ ਲਵਾਉਣਾ ਜ਼ਮੀਨ ਦੀ ਰਜਿਸਟਰੀ ਦਾ ਪਰ ਇਹਨਾਂ ਨੂੰ ਕਹਿਣਾ ਕਰਜ਼ਾ ਜੱਗਾ ਫ੍ਰੀ ਬਣਦਾ ਹਿਸਾਬ ਕਿਤਾਬ ਥੋਤੋਂ ਦੋਨਾਂ ਤੋਂ ਲੈਣਾ ਮੈਂ ਨਹੀਂ ਤਾਂ ਫਿਰ ਕੱਲੇ ਕੱਲੇ ਨੂੰ ਤੁਹਾਨੂੰ ਪਤਾ ਮਾਰ ਬਾਈ ਮੈਂ ਬਾਈ ਸਾਰੇ ਪੈਸੇ ਤਿਆਰ ਪਏ ਨੇ ਬੰਦੇ ਆ ਰਹੇ ਨੇ ਲੈ ਬਾਈ ਬੁਲਾ ਫਿਰ ਕਿਰਾ ਆ ਜਾਓ ਵੀਰ ਆ ਜਾਓ ਅਸਲੀ ਗੱਲ ਜੀ ਤਾਂ ਸਾਚੀ ਗੱਲ ਜੀ ਸਾਚੀ ਗੱਲ अच्छा फिर मुंसी पैसे कोई रे नू दे दे कोई गल नहीं तू अपनी जमीन सड़वा ठीक है चल मुंशी कर साल खबरी लैला फिर सैन सप्पे जे करो सैन ठीक है सर दे दे नू भाई ओ खबरी कम तो पक्का करदा ओए अपना जग्गा भाई जिंदाबाद भाई ओ भाई सत श्री अकाल जी सत श्री अकाल सर सर जी मदद कर दो पैसे दे दो कसो लड़का वर तोड़ना ओ गरीबा दी मदद करने वास्ते असीं बैठे हाँ सरदारा ओ मुंशी ओ जिते इन्या दे कन्ने कड्डे ने ओए आ माड़ा जिहा करा के फिर इन्हां दा जिहा जिथे जग्गा भाई उथे पैसे दा घाटा दो दो सैन करो जी सैन करो ते पैसे लेके जाओ आ लाओ जी ऐश करो ऐश जग्गे भाई दे हुंदे ਓਏ ਕਰਜ਼ਾ ਦੇਈ ਚੱਲ ਪਿੰਡ ਵਾਲਿਆਂ ਨੂੰ ਹਾਂ ਇਹਦਾ ਵੀ ਕੰਡਾ ਕੱਟਤਾ ਓਏ ਨਾਲੇ ਜੱਗੇ ਬਾਈ ਦੇ ਹੁੰਦੇ ਪੈਸਾ ਦਾ ਕੱਟਾ ਓਏ ਇਹਨਾਂ ਨੂੰ ਕੀ ਪਤਾ ਵੀ ਇਹਨਾਂ ਤੇ ਜੱਗਾ ਕੀ ਕਾਰਵਾਈ ਕਰਨ ਨੂੰ ਫਿਰਦਾ ਜੱਗਾ ਜੱਗਾ ਹੋਈ ਭਈਆ ਓ ਜੇ ਤੇਰੇ ਵਰਗੇ ਮੁਖਵਰ ਨਾ ਹੋਣ ਪਿੰਡਾਂ ਦੇ ਵਿੱਚ ਓ ਜੱਗੇ ਦੀ ਤੇਰੀ ਬੁੱਕ ਤਾਂ ਤੇਰੇ ਵਰਗੇ ਭਾਈ ਖਬਰ ਕੌਣ ਦੇਊਗਾ ਮੇਰੇ ਤੋਂ ਬਿਨਾਂ ਬਿੱਟ ਚ ਔਰ ਦੋ ਬਲਾ ਬਈ ਬਲਾ ਬਈ ਦੂਜਾ ਬੰਦਾ ਆ ਜਾ ਭਾਈ ਘਰ ਜਾਣੇ ਆ ਜਾ ਕੁੜੀਓ ਜਾ ਕੇ ਹੋ ਗਿਆ ਜੀ ਜੱਗਾ ਜੀ ਸਾ ਕੋਲੇ ਫਿਰ ਥੋੜੇ ਮਿੰਟ ਕਰ ਜਾ ਮਿਲ ਜੇ ਤੇ ਕੋਈ ਗੱਲ ਰਾਹ ਪਾਈ ਜਾਵੇ ਨਹੀਂ ਅੱਜ ਤਾਂ ਮੈਂ ਜੱਗਾ ਜੀ ਕੋਲੇ ਪਹੁੰਚ ਹੀ ਗਈ ਨਾ
ਸਾਸੀਕਾਲ ਜੀ ਤੋਂ ਸਾਸੀਕਾਲ ਕਰਜ਼ਾ ਤਾਂ ਦੇ ਦਾਂਗੇ ਉਹ ਜੱਗਾ ਤੁਹਾਡੀ ਗਰੀਬਾਂ ਦੀ ਮਦਦ ਕਰਨ ਵਾਸਤੇ ਬੈਠਾ ਜੀ ਤੋ ਚਾਲੀ ਕ ਲੱਖ ਰੁਪਇਆ ਦੇ ਦੇ ਮੈਂ ਵੀ ਮੁੰਡਾ ਬਾਹਰ ਤੋਰ ਦਿਆਂ ਚਾਲੀ ਲੱਖ ਓਏ ਹੈਗਾ ਕੁਛ ਓਏ ਦੇ ਦੋ ਜਨਾਬ ਬਹੁਤ ਕੋਟਾ ਪਿਆ ਆਪਣੇ ਕੋਲੇ ਦੇ ਦੋ ਕਰਾ ਲਾ ਸੈਨ ਫਿਰ ਹਾਂ ਲੈ ਜੀ ਤੋ ਹੈ ਕਰਦੇ ਫਿਰ ਸੈਨ ਅੱਛਾ ਵੇ ਸੈਨ ਤਾਂ ਮੈਂ ਕਰ ਦਿੰਦੀ ਆ ਗੱਲ ਸੁਣ ਲੈ ਮੇਰੀ ਮੈਂ ਤਾਂ ਭਾਈ ਜਦੋਂ ਮੇਰਾ ਮੁੰਡਾ ਪੈਸੇ ਪਾਉ ਫੇਰ ਕਰਜ਼ਾ ਲਾਹੂ ਕਿਤੇ ਪਹਿਲੀ ਵਾਗਰ ਫਿਰ ਜਾਵੇ ਕਪੂਸ ਜੀ ਵਰਾੜ ਦਾ ਓ ਜੀਤੋ ਕਿਉਂ ਡਰਦੀ ਐ ਜੱਗਾ ਬਾਈ ਬੈਠਾ ਆਪਣਾ ਓ ਜੀਤੋ ਕਿਸੇ ਗੱਲ ਦੀ ਪਰਵਾਹ ਨਾ ਕਰ ਮੁੰਡਾ ਵਾਪਸ ਆ ਜੂਗਾ ਬਾਹਰਲੇ ਦੇਸੋਂ ਕਰਜ਼ਾ ਜੱਗਾ ਫੇਰ ਲੈ ਲੂ ਠੀਕ ਆ ਠੀਕ ਆ ਠੀਕ ਆ ਕੋਈ ਗੱਲ ਨਹੀਂ ਅੱਛਾ ਇਹਦਾ ਕੀ ਕਰਾਂ ਹੁਣ ਇਹ ਨਾਮ ਲਿਖ ਦੇ ਆਪਦਾ ਜੀਤੋ ਓ ਲਿਆ ਪਲੇਖ ਦੇ ਜੜਾ ਤੂੰ ਪਚੋਲਿਆ ਜਾ ਉਹੀ ਵਿੱਚ ਤੁਰਿਆ ਫਿਰਦਾ ਟੁੱਟ ਪੈੜਿਆ ਪੈਸੇ ਵੇ ਚੰਗਾ ਵੇ ਜੱਗਿਆ ਜਿਉਂਦਾ ਵਾਸਦਾ ਰਹਿ ਨਜ਼ਾਰੇ ਲਓ ਫੇਰ ਮੈਨੂੰ ਕੀ ਤੈਨੂੰ ਕੋਈ ਨਾ ਓਏ ਕਰਜ਼ਾ ਤਾਂ ਦਵਾਈ ਜਾਨਾ ਇਹਨਾਂ ਦਾ ਵਸੂਲ ਵੀ ਕਰਨਾ ਓਏ ਬਾਈ ਡਰਦਾ ਕਿਉਂ ਤੂੰ ਓਏ ਕਿਤੇ ਉਹੀ ਨਾ ਖੂੰਜੇ ਲਵਾ ਦੇ ਤੇਰੀ ਬਹੀ ਓਏ ਨਹੀਂ ਬਾਈ ਪਿੰਡ ਚ ਦਿਨਾਂ ਕਿਹੜੇ ਮੈਂ ਤਾਂ ਬਸ ਬਸ ਪੱਕਾ ਕੰਮ ਕਰੀ ਚੱਲ ਜਾ ਬੁਲਾਓ ਤੁਸੀਂ ਕੋਈ ਨਹੀਂ ਓ ਬਣਾ ਬਾਈ ਆ ਜਾਓ ਭਾਈ ਕੁੜੀਏ ਸਤਿ ਸ਼੍ਰੀ ਅਕਾਲ ਮੈਂ ਨਾ ਰੋਦੀ ਫੁਰਦੀ ਤੇਰੇ ਦਰ ਤੇ ਆ ਪਹੁੰਚੀ ਮੈਨੂੰ 50 ਲੱਖ ਰੁਪਇਆ ਚਾਹੀਦਾ ਤਾਂ ਮੈਂ ਬਾਹਰ ਜਾਣਾ ਹੋ ਕਰਜਾ ਕੁੜੀਏ ਕਰਜਾ ਤਾਂ ਦੇ ਦਾਂਗੇ ਉਹ ਆ ਮੇਰਾ ਥੋੜਾ ਜਿਹਾ ਇਹ ਸੈਨ ਸੱਪੇ ਜੇ ਕਰਾਉਂਦਾ ਓਏ ਇਹਨਾਂ ਕੋਲੇ ਗੁਰਦੀਪ ਜਾਇਜਾਦ ਦਾ ਕੁਛ ਪੁੱਛੋ ਹੈ 7 ਕਿੱਲੇ ਨੇ ਬਾਈ ਜੀ 7 ਕਿੱਲੇ ਨੇ ਹਾਂਜੀ ਇੱਕ ਬਿੱਗੇ ਜੇ ਕੋਠੀ ਪਾਈ ਇਹਨਾਂ ਦੀ 50 ਲੱਖ ਦੇ ਦਈਏ ਫਿਰ 50 ਲੱਖ ਦੀ ਕੋਠੀ ਆ ਦੇ ਦੋ ਕੋਈ ਚੱਕਰ ਨਹੀਂ ਹੈਗਾ ਉਹ ਕਿਉਂ ਦੇ ਦਈਏ ਫਿਰ ਉਹ ਦੇ ਦੋ ਜਨਾਬ ਉਹ ਖਾਵਰੀ ਆਪਣੀ ਨਿਗਾਹ ਰੱਖਦਾ ਜੀ ਉੱਥੇ ਉਹ ਦੇ ਦੋ ਕਰ ਸੈਨ ਫਿਰ ਜਨਾਬ ਫਿਰ ਕਰਾਓ ਸੈਨ ਕਰਾਓ ਜੀ ਕਰੋ ਕਰੀ ਦੀ ਹੁੰਦੀ ਮੈਂ ਵੀ ਕੱਢਦਾ ਪੈਸੇ ਚਲੋ ਫਿਰ ਕਰੋ ਆਪਣਾ ਇਕੱਠਾ ਹੋ ਗਿਆ ਕਰਜ਼ਾ ਮੈਂ ਥੋੜੇ ਜਿਹੇ ਪੈਸੇ ਕੱਢ ਲਾ ਸਾਰੀ ਜ਼ਮੀਨ ਆਪਣੀ ਆ ਇਸ ਤੋਂ ਬਾਅਦ ਹੁਣ ਅੱਡੇ ਤੇ ਚਲੋ ਹੁਣ ਦੇਖਦੇ ਆ ਅੱਡਾ ਘੇਰੋ ਦੇਖ ਪੁੱਤੋ ਅਸਲ ਪੁੱਤਾਂ ਵਾਂਗੂ ਪਾਲਣੀ ਪੈਂਦੀ ਆ ਰੇ ਸਪਰੇਅ ਦਾ ਪੂਰਾ ਧਿਆਨ ਰੱਖਣਾ ਪੈਂਦਾ ਹੈ ਬਾਪੂ ਹਾਂ ਹਾਂ ਐਵੇਂ ਨਹੀਂ ਫਸਲਾਂ ਪੈਸੇ ਕਮਾਏ ਜਾਂਦੇ ਹਾਂ ਬਾਪੂ ਹਾਂ ਇਹ ਪਸ਼ੀਨੇ ਨਾਲ ਸਿੰਜਣੀ ਪੈਂਦੀ ਹੈ ਹਾਂ ਬਾਪੂ ਹੋਰ ਕਰਜ਼ਾ ਕੁਰਜ਼ਾ ਤੇ ਬਚ ਕੇ ਰਹੇ ਆਪਣੀ ਮਿਹਨਤ ਕਰੇ ਪੂਰੀ ਠੀਕ ਹੈ ਠੀਕ ਹੈ ਬਾਪੂ ਠੀਕ ਹੈ ਆ ਜਾ ਵੀ ਜਗਤਾਰ ਸਿੰਘ ਜੱਗਾ ਬਾਈ ਆਇਆ ਗੱਲ ਕਰੂੰ ਨਾ ਨਾਲ ਕੀ ਗੱਲ ਹੋ ਗਈ ਮੂੰਹ ਦਿਖਾਉਣਾ ਹੋ ਗਿਆ ਤੂੰ ਹਣਾ ਖਬਰੀ ਕਰਜ਼ਾ ਤਾਂ ਤੈਨਾਂ ਨੂੰ ਦਬਾ ਦਾ ਦੀ ਮੋੜਨ ਦਾ ਹਾਂ ਜੀ ਹਾਂਜੀ ਕਣਕ ਵੱਢ ਕੇ ਦੇਵਾਂਗੇ ਜੀ ਤੁਹਾਡਾ ਸਾਰਾ ਪਾਈ ਪਾਈ ਦੇਵਾਂਗੇ ਪਾਈ ਪਾਈ ਦਵੋਗੇ ਮੈਂ ਤੁਹਾਨੂੰ ਪੈਸੇ ਕਣਕ ਵੱਢ ਕੇ ਨਹੀਂ ਕਿਹਾ ਸੀ ਮੈਂ ਤੁਹਾਨੂੰ ਸਿਰੇ ਸਾਲ ਤੇ ਕਿਹਾ ਸੀ ਮੈਨੂੰ ਪੈਸੇ ਦੇ ਦਿਓ ਤੁਸੀਂ ਜੀਰੀ ਵੱਢ ਕੇ ਕਣਕ ਬੀਜ ਲਈ ਆਰਾਮ ਨਾਲ ਤੁਸੀਂ ਤਾਂ ਆਪਦੀ ਰਾਜ ਚਲਾ ਰੱਖਿਆ ਉਹ ਜਨਾਬ ਫਿਰ ਮੋੜ ਦੇਣਗੇ ਕੋਈ ਨਹੀਂ ਆਏ ਨਹੀਂ ਮੋੜਨਾ ਇਹਨਾਂ ਨੇ ਗੱਲ ਲੈਣੇ ਪੈਣਗੇ ਜੀ ਪੈਸੇ ਤਾਂ ਦੇਣੇ ਪੈਣਗੇ ਤੁਹਾਨੂੰ ਜ਼ਮੀਨ ਤਾਂ ਛੱਡਣੀ ਪੈਣੀ ਆ ਜ਼ਮੀਨ ਕਿਵੇਂ ਛੱਡਾਂਗੇ ਜੀ ਅਸੀਂ ਕੰਮ ਕਰਦਾ ਕੰਮ ਕੱਚੇ ਕੰਮ ਨੀ ਕਰਦਾ ਉਹ ਪੱਕੇ ਕੰਮ ਕਰਦਾ
ਜ਼ਮੀਨ ਤਾਂ ਛੱਡਣੀ ਪਊ। ਉਹ ਜ਼ਮੀਨ ਤਾਂ ਛੱਡਣੀ ਪਊ। ਅਸੀਂ ਕਿਵੇਂ ਛੱਡਾਂਗੇ? ਜਦੋਂ ਕਰਜ਼ਾ ਚੱਕਿਆ ਸੀ ਉਦੋਂ ਸਹਿਨ ਕਰੇ ਤੇ ਮੈਂ ਚਾਹੀਦੀ ਕਰੇ ਤੇ ਚੱਕ ਵੀ ਮਾਂ ਹੁੰਦੀ ਹੈ ਜ਼ਮੀਨ ਦੀ ਨਹੀਂ ਹਰਦੇ ਸੀ। ਓਏ ਗੱਲ ਸੁਣ ਲਾ, ਬੰਦਾ ਛੜਾ ਰਹਾ ਏ। ਆਏ ਨਹੀਂ ਚੱਲਣਾ ਕੰਮ। ਓਏ ਮੁੰਡਿਓ, ਭਾਈ ਜੀ ਤੁਹਾਡਾ ਹੁਕਮ ਸਿਰ ਮੱਥਿਆ, ਬੋਲੋ ਕੀ ਕਰਨਾ ਇਹਦਾ। ਛੜਾਓ ਇਹ ਤੋਂ, ਬਾਹਰ ਕੱਢੋ ਖੱਤੇ ਜੋ। ਚੱਲ ਵੀ ਬਾਹਰ ਕੱਢ ਕਰ। ओ खबरी, इथे पैसे लोकां तों लए नहीं जांदे, इथे खोने पैंदे आ खोने। ओ जनाब, फिर मारना तां नहीं है, कोई दे दूंगा। गल सुन ला, जमीन दे विच अज तो बाद पैर ना रखी। ए जग्गे दी जमीन आ, जग्गे दी। ठीक है, चलो जनाब। हां आजा भाई गद्दी पे, आजा भाई। चल पता लग गया हुण, आजो क्या रखी जगता संग। पप्पू की हो गया, की हो गया, उठ खड़ा हो। ओ जग्गे दे बंदे कुट के नाले जग्गा तिगा करजा ले आंदे गा तुम्हें। ਉਹ ਜੱਗੇ ਨੇ ਬਹੁਤ ਜ਼ੁਲਮ ਕਰਤੇ ਪਿੰਡ ਤੇ। ਮੈਨੂੰ ਲੱਗਦਾ ਮੇਰੇ ਦੋਸਤ ਏਕਮ ਨੂੰ ਫੋਨ ਕਰਨਾ ਪਊ, ਉਹਦਾ ਖਾਤਮਾ ਕਰਨਾ ਪਊ। ਖੜਾ ਹੋ ਬਾਪੂ, ਤੂੰ ਉੱਠ ਨਹੀਂ ਜਾਂਦਾ। ਉੱਠ ਉੱਠ ਬਾਪੂ, ਕੋਈ ਨਾ ਉੱਠ, ਖੜਾ ਹੋ। ਚੱਲ ਚੱਲ, ਮੈਂ ਲੈ ਕੇ ਚੱਲਦਾ ਤੈਨੂੰ। खबरी जिहड़ियां खबरां दा तैनूं ध्यान रखण वाला सी, ओह खबरां दा भाई हां, ओह जिहड़ियां खबरां तैनूं ध्यान रखण वाला सी उहनां दा तूं रखदा नहीं। जनाब जनाब जगे भाई जनाब हां जनाब छो मैं किसी नूं नहीं ये गल दस सकदी मेरे नाल की होया है। मेरे बापू ने तां फाहा लेके मर जाना वा, पहले ही साडे घरे कर्जदार बहुत होए पे ने। ਹੋਰ ਬਾਪੂ ਕਿਵੇਂ ਆ? ਠੀਕ ਆ ਪੁੱਤ, ਮੈਂ ਪਛਾਣਿਆ ਨਹੀਂ ਤੈਨੂੰ। ਬਾਪੂ ਮੈਂ ਏਕਮ ਦਾ ਦੋਸਤ ਆ ਬਚਪਨ ਦਾ। ਅੱਛਾ, ਮੈਂ ਤੁਹਾਡੇ ਕੋਲ ਕੰਮ ਆਇਆ ਸੀ ਕੋਈ। ਦੱਸ। ਉਹ ਜੱਗੇ ਦੇ ਬੰਦੇ ਆਏ ਸੀਗੇ, ਬਾਪੂ ਨੂੰ ਖੇਤ ਆ ਕੇ ਕੁੱਟ ਗਏ, ਉਹਦੀ ਕੁੱਟ ਮਾਰ ਕਰ ਗਏ। ਅੱਛਾ, ਉਹਨਾਂ ਤੋਂ ਕਰਜ਼ਾ ਕੁਰਜ਼ਾ ਲਿਆ ਸੀ ਕੋਈ। ਮੈਂ ਹੱਟ ਲੈ ਕੇ ਅਸੀਂ ਕੰਮ ਆਇਆ ਸੀ, ਉਹਦੇ ਨਾਲ ਗੱਲ ਗੁੱਲ ਕਰਾ ਦਿੰਦੇ। ਏਕਮ ਪੁੱਤ ਬਾਹਰ ਗਿਆ ਹੋਇਆ। ਅੱਛਾ ਜੀ। ਹਾਂ, ਜਦ ਉਹ ਆ ਗਿਆ ਮੈਂ ਸੁਨੇਹਾ ਲਾ ਦੂੰਗਾ। ਠੀਕ ਹੈ ਜੀ। ਰੁਕੀ ਵੀਰੇ, ਗੱਲ ਸੁਣ ਵੀਰੇ। ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਹਾਂ ਭੈਣੇ,
ਵੀਰੇ ਜੱਗੇ ਨੇ ਬਹੁਤ ਅਤਿਆਚਾਰ ਮੇਰੇ ਤੇ ਵੀ ਕੀਤੇ ਨੇ ਪਰ ਮੈਂ ਆਪਣੇ ਬਾਪੂ ਨੂੰ ਅਜੇ ਤੱਕ ਨਹੀਂ ਦੱਸ ਸਕੀ ਇਹ ਮੇਰਾ ਮਸਲਾ ਹੱਲ ਮੇਰਾ ਵੀਰਾ ਏਕਮ ਹੀ ਕਰ ਸਕਦਾ ਹੈ ਮੈਨੂੰ ਉਧਰ ਕੋਈ ਨੰਬਰ ਨੰਬਰ ਦੇ ਦਿਓ ਭੈਣੇ ਲਾ ਵੀਰੇ ਨੰਬਰ ਲਿਓ ਵੀਰੇ ਹਾਂ ਐਡ ਕਰੋ ਜੀ ਇਹਦੇ ਚ ਲਓ ਵੀਰੇ ਹੈਲੋ ਬਾਪੂ ਕਹਣੇ ਭੈਣੇ ਬਹੁਤ ਟਾਈਮ ਹੋ ਗਿਆ ਵੀਰੇ ਗਏ ਨੂੰ ਬਾਹਰ ਬਸ ਕੋਈ ਗੱਲ ਨੀ ਮੈਨੂੰ ਵੀ ਬਹੁਤ ਯਾਦ ਆਏਗੀ ਪੁੱਤ ਤੇਰੀ ਉਹ ਠੀਕ ਆ ਬਾਪੂ ਹਾਂ ਪੁੱਤ ਠੀਕ ਆ ਚੱਲ ਆ ਜਾ ਹੁਣ ਘਰੇ ਬਸ ਰੋਣਾ ਹੁਣ ਤੂੰ ਉਹ ਬਾਪੂ ਠੀਕ ਠਾਕ ਆ ਹਾਂ ਠੀਕ ਆ ਪੁੱਤ ਉੱਤੇ ਵਧੀਆ ਰਿਹਾ ਤੂੰ ਹਾਂ ਵਧੀਆ ਰਿਹਾ ਬਾਪੂ ਜੀ ਲੱਗ ਗਿਆ ਸੀ ਤੇਰਾ ਬਸ ਜੀ ਜੂ ਦਾ ਉੱਤੇ ਤੁਹਾਡੇ ਬਿਨਾਂ ਕਿੱਥੇ ਲੱਗਦਾ ਭੈਣ ਬਿਨਾਂ ਨਹੀਂ ਜੀ ਲੱਗਿਆ ਤੇਰੇ ਬਿਨਾਂ ਨਹੀਂ ਜੀ ਲੱਗਿਆ ਤੇਰੀ ਕਮਲੀ ਬਹੁਤ ਤੈਨੂੰ ਯਾਦ ਕਰਦੀ ਰਹੀ ਆ ਪੁੱਤ ਬਾਪੂ ਯਾਦ ਤਾਂ ਮੈਨੂੰ ਵੀ ਬਹੁਤ ਆਈ ਪਰ ਕੀ ਕਰਾਂ ਦੂਰ ਬੈਠਾ ਸੀਗਾ ਚਲ ਕੋਈ ਗੱਲ ਨਹੀਂ ਚਲ ਠੀਕ ਆ ਬਾਪੂ ਮੈਂ ਮਿਲਿਆ ਆਪਦੇ ਦੋਸਤਾਂ ਨੂੰ ਹਾਂ ਮੁੜੇ ਆਈ ਮੇਰਾ ਪੁੱਤ ਹਾਂ ਹਾਂ ਕੋਈ ਨਹੀਂ ਚੰਗਾ ਭੈਣ ਠੀਕ ਆ ਵੀਰੇ ਆ ਜੀ ਯਾਦ ਨਾ ਹੈ ਚੰਗਾ ਚੰਗਾ ਬਾਪੂ ਚੰਗਾ ਹਾਂ ਜਾਇਆ ਪੁੱਤ ਜਾਇਆ ਕੀ ਹਾਲ ਆ ਹੈਪੀ ਵਧੀਆ ਬਾਈ ਹੋਰ ਕੀ ਹਾਲ ਆ ਬਾਈ ਹੋਰ ਠੀਕ ਠਾਕ ਹੋਰ ਪਿੰਡ ਠੀਕ ਆ ਸਭ ਠੀਕ ਆ ਬਾਈ ਠੀਕ ਆ ਹੋਰ ਤਾਂ ਠੀਕ ਆ ਸਾਰਾ ਹੋਰ ਆ ਜਾ ਪਿੰਡ ਜ਼ਮੀਨ ਤੇ ਗੇੜਾ ਮਾਰ ਕੇ ਆਈਏ ਕਿਹੜੀ ਜ਼ਮੀਨ ਬਾਈ ਉੱਥੇ ਦਾ ਜੱਗੇ ਦਾ ਕਬਜ਼ਾ ਹੈਗਾ ਜੱਗੇ ਦਾ ਕਬਜ਼ਾ ਹਾਂ ਬਾਈ ਜੱਗੇ ਦੇ ਜੱਗਾ ਕਿਹੜਾ ਹੋਇਆ ਬਾਈ ਉਹੀ ਜੱਗਾ ਬਦਮਾਸ਼ ਜੱਗਾ ਬਦਮਾਸ਼ ਹਾਂ ਬਾਈ ਉਹਨੇ ਤਾਂ ਤੇਰੀ ਮਾਂ ਭੈਣ ਨਾਲ ਵੀ ਬਹੁਤ ਗਲਤ ਕੰਮ ਕੀਤਾ ਨਾਲੇ ਮੇਰੇ ਬਾਪੂ ਦੀ ਕੁੱਟਮਾਰ ਕਰੀ ਆ ਉਹਨਾਂ ਤੋਂ ਕਰਜ਼ਾ ਕੁਰਜ਼ਾ ਲਿਆ ਸੀ ਬਾਈ ਅੱਛਾ ਹੈਪੀ ਹਾਂ ਬਾਈ ਇੱਥੇ ਤੱਕ ਗੱਲ ਪਹੁੰਚ ਗਈ ਹਾਂ ਬਾਈ ਹਾਂ ਉਹ ਤੂੰ ਫਿਕਰ ਨਾ ਕਰ ਨਸਲਾ ਰੋਜ਼ ਦੂ ਨਸਲਾ ਹਾਂ ਬਾਈ ਇਹਦਾ ਤਾਂ ਕੁਛ ਕਰਨਾ ਹੀ ਪਊਗਾ ਬਾਈ ਤੂੰ ਮੈਨੂੰ ਉਹਨਾਂ ਦੀ ਖਬਰ ਲੈ ਕੇ ਦੱਸ ਵੀ ਹੁੰਦੇ ਕਿੱਥੇ ਨੇ ਖਬਰ ਤਾਂ ਬਾਈ ਬਸ ਉੱਥੇ ਹੀ ਹੁੰਦੇ ਨੇ ਆਪਦੇ ਅੱਡੇ ਦੇ ਕੋਈ ਨਹੀਂ ਇਕੱਲੇ ਇਕੱਲੇ ਨੂੰ ਕੀੜੇ ਮਕੌੜਿਆਂ ਵਾਂਗੂ ਚੁੱਕ ਦੂੰ ਹਾਂ ਬਾਈ ਹਾਂ ਠੀਕ ਆ ਹੈਪੀ ਹਾਂ ਠੀਕ ਆ ਬਾਈ ਐਂ ਕਰਨਾ ਚਾਹੀਦਾ ਇਹਦੇ ਨਾਲ ਠੀਕ ਆ ਫਿਰ ਮੈਨੂੰ ਦੱਸੀ ਹਾਂ ਠੀਕ ਆ ਬਾਈ ਜਾ ਤੇਰੇ ਬੰਦਾ ਬਾਈ ਤੇਰਾ ਬਾਈ ਆ ਬਦਲ ਗਿਆ ਮੇਰਾ ਓ ਬਾਈ ਓ ਬਾਈ ਕਰ ਦੇ ਜਾ ਚੱਕਿਆ ਚੱਕਿਆ ਬਾਈ ਓਏ ਮਾਰ ਮਾਰ ਦੇ ਚੱਕ ਲੈ ਜਾ ਓਏ ਕਮਾ ਤੇਰੇ ਬੰਦਾ ਓ ਖਬਰੀ
मेरी गल सुन। हां भाई हां, हुण तू जग्गे दा साथ ना देई, साथ मेरा देई, पैसे च तेनू नवा दू नवा। मेनू लगदा ओही एकम आ इहदे आला कंटा तां हुण मेनू लगदा कटणी पऊगा। ओए भाई कटणी पऊगा भाई, सही आ। आ कर इहनां दे मल पट्टियां करा, चलदे अज इहनां दे पिंडदियां ते करदे आ जुलम। आजो जुलम मेरे बंदियां ते। हां उहने ये नहीं सोचा भी साडे पिंड दे बच्चे बच्चे नूं मरवा दूं। हां अज उहदे पिंड दे ते ओए इहनां दा समान मैं सुट्टूं। कट कट इहनां नूं आए दसूं जमीना ते कब्जे किवें करी दे ने। आओ चलिए। जग्गा भाई आया, जग्गा चल भाई जग्गे उतर, चल जग्गे भाई मैनू भी ला लो। मैनू ला ओए आ जाओ भाई, ओ भाई देख के नहीं मैं लड़ूं नैना भी होना। मैं तो भाई आ जग्गे ला ओए, ओ ले जा ओए, ओ गल सुन ओए। हां भाई अरे मुर्गे मांगू खंग जे मारी जाना, कर्जा दित्ता कर्जा दस कितों कितों वसूल करना। जाना भाई जाना, चल सारा खंग जे मारी जांदा यार। फंग जे मारी जांदा यार, एक चाह कर दी। ओए भाई भाई बाहर निकलो जग्गा। ओ भाई तुसी पैसे देने ने जग्गे भाई ने। हां भाई देने ने पैसे तो मैं तेरा कर्जा दे दूंगी जग्गे भाई ने कब्जा इत्थे
चल अगे चल चलो भाई आ जाओ बुढ़िए सासरीकाल जी ना पैसे पैसे वसूल करना है जग्गा जगे ने इस करके नी पैसे दिते सी भी तुसी ए घरां दे जमीनां दे राज करोगे नहीं जगे एडा जुल्म ना कर तू जगे दी बनवासी तुसी ने देखी हले किथे आ कोई नवा पंचा खड़ा करा मेरे भाई देखो बुढ़िया खड़ियो उठ बीबी पागल हो गए की बार चलो चलिए सारा मूड खराब करता चन्नो नाल मेरे सुपने ले रहा सी मैं चन्नो आई हुई थी मेरे सुपने च ओ यार तैं अज सारी मूड खराब करता यार सारी ओ यार भाई मैं खबर लेके आया थी ओ कादी खबर ओ नजारे आई जांदे ते नजारे जाई जांदे ओ चन्नो चन्नो मेरीयां बाहां च दी ते दस जमी वज पट्टी मेसे करती खबरी ओ चल तू सुपने लै फिर मेरा चलदा मैं फेर आ जूंगा ओए हुण सुपने दोबारा दोबारा थोड़ू आंदे ने नजारे ले रिया सी चल पै जा फिर मैं चलदा ओ यार पै जा कोई नहीं मैं फेर आ जूंगा ए तो ओ गल हो गई कदा ना खेडा ना खेडन दवा ओ कंजर दे ने सारी ओ पट्टी मिस करती ओ चन्नो मसा चन्नो सुपने जाई थी अपने खत्ते च ता चल देख दे आ जा भाई ओ हां जी सत श्री अकाल जी सत श्री अकाल जी ओ एक गल सुन खबरी एटीट्यूड बड़ा दिखा के गई आ गल सुन ला तेरे बाई ने तेनू सूगी चल बाई दे, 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 दे
ਇਹਦੇ ਨਾਲ ਤਾਂ ਵਿਆਹ ਹੁਣ ਮੈਨੂੰ ਕਰਾਉਣੀ ਪਊ। ਆ ਜਾ ਬਾਈ ਚੱਲਾਂਗੇ ਬਰਾਤ ਆਪਾਂ ਕਾਰ ਦੇ ਚ। ਰੁੱਕ ਭਰ ਗਈ ਓਏ ਕਾ ਵਿੱਚ ਯਾਰ ਓਏ ਪਿੰਡ ਦੇ ਵਿੱਚ ਨਾ ਕਿਹੜੇ ਕਢਾਈ ਜਾਂਦਾ ਜੇ ਅੱਜ ਓਏ ਮਿਲ ਗਈ ਓਏ। ਹਾਂ ਬਾਈ ਜੱਗੇ ਕਬਰਾਂ ਮਿਲੀ ਜਾਵੇ ਉਹ ਓਏ ਅੱਜ ਤਾਂ ਗੱਲ ਘਰੇ ਲੈਣੀ ਆ ਪੱਕੀ। ਲੈ ਆ ਜਾ ਬਾਈ ਆ ਜਾ ਮੈਂ ਵੀ ਖਬਰ ਦੇਣਾ ਤੈਨੂੰ ਓਏ ਆ ਗਈ ਓਏ ਖੜ ਜਾ ਗੱਲ ਸ੍ਰੀ ਅਕਾਲ ਜੀ ਆਈ ਓ ਸਤਿ ਸ੍ਰੀ ਅਕਾਲ ਤਾਂ ਸੁਣ ਲਾ खबर जाके जाऊ कि जगे भाई तो बच के अज तक गल करके जाऊ आ गई भाभी भाई गलत काम करिया ता मैं सारा कुछ ठीक कर दूंगा तेरा ना बना दू ना नाले भाई मैनू पक्की खबर है गी भाभी ब्याह तेरे नाल कराऊगी ਨਾਲੇ ਮੈਂ ਬਰਾਤ ਵੀ ਜਾਊਂਗਾ। ਚਲੋ ਚਲ ਠੀਕ ਆ ਜੇ ਤੂੰ ਇੰਨਾ ਕਹਿੰਦਾ ਠੀਕ ਆ। ਓਏ ਹਾਂ ਓਏ ਭਾਬੀ ਮੰਨ ਗਈ ਬਾਈ ਸੱਚ ਮੇਰਾ। ਜੱਗਾ ਕਿੱਥੇ ਓਏ ਉਹ ਬਾਈ ਅਸੀਂ ਨਹੀਂ ਜਾਣਦੇ ਜੱਗੇ ਚੁੱਕੇ ਨੂੰ ਓਏ ਓਏ ਤੂੰ ਖੜ ਜਾ ਓਏ ਓਏ परिवार से भी किते ने इन्हां नूं आए किवें पता लगू भी जग्गा पहली ओ केड़ी जग्गा मैनूं लगदा पिंड दे तूं बहुत अत्याचार करन लग गया मैनूं तेरा कंडा कटना ही पऊ। ओए छोटू हां जी देख पैर नूं बड़े बनवास नूं ओए देख नहीं देख दिया जा ओ तूं आ गया एकम दा मुकाबला करन तंग दा तैनूं ओ लगदा भारू पैण लग गया ओ चल तूं छोड़ ओ इक नहीं दो पेज पटिया बदमाशा मेनू लगता एदा कंटा फिर जगे नू कढ़ना पऊए एदा मुकाबला करने वास्ते भी जगे ने ओए ओए रखता लिया जिदे विच आंदा देख कोई लौंद हैगे ने कि ना ओए आ फड़ फड़ ओए हट जा ओए हट जा ਆਹ
ਚੱਕੇ ਦਾ ਮੁਕਾਬਲਾ ਓਏ ਤੂੰ ਮੇਰੇ ਪਰਿਵਾਰ ਦੇ ਉੱਤੇ ਇੰਨੇ ਅਤਿਆਚਾਰ ਤੂੰ ਮੇਰੀ ਭੈਣ ਨਾਲ ਓਏ ਮੇਰਾ ਕੰਮ ਗੋਲੀ ਮਾਰ ਗੋਲੀ ਮਾਰ ਇਹ ਚੱਲ ਲੁੱਟਣੀਆਂ ਨੇ ਮਾਰ ਗੋਲੀ ਗੋਲੀ ਮਾਰ ਤੂੰ ਓਏ ਗੋਲੀ ਨਹੀਂ ਓਏ ਗੋਲੀ ਮਾਰ ਲੈ ਇਹਨੂੰ ਅੱਜ ਮੈਂ ਅਹੀਂ ਖਤਮ ਕਰੂੰਗਾ ਮੈਨੂੰ ਖਤਮ ਕਰਨ ਵਾਲਾ ਕੌਣ ਜੰਮ ਪਿਆ ਹਾਂ ਚੱਕੇ ਦਾ ਮੁਕਾਬਲਾ ਚੱਕੇ ਦਾ ਮੁਕਾਬਲਾ ਓਏ ਬਸ ਓਏ ਬਸ ਓਏ ਇੰਨੇ ਕੁ ਸਾਹ ਸਰ ਦੋ ਇਹਦੇ ਬਾਪ ਤੱਕ ਪਹੁੰਚਾਓ ਆ ਜਾ ਓਏ ਇੰਨੇ ਕੁ ਸਾਹ ਤੇਰੇ ਚ ਤਾਂ ਸਰਦੇ ਤੈਨੂੰ ਮਾਰਾਂਗੇ ਵੀ ਤੇਰੇ ਬਾਪ ਨੂੰ ਵੀ ਅਹੀਂ ਤੜਵਾ ਤੜਵਾ ਕੇ ਮਾਰੂ ਛੱਡ ਕੇ ਤਾਂ ਦੇਖ ਮੈਨੂੰ ਚੱਕਿਆ ਕਿਹੜੀ ਬਣਾ ਦਾ ਨਾ ਅੱਜ ਤਾਂ ਇਹ ਕੰਮ ਮਾਰਿਆ ਸਾਰੇ ਪਿੰਡ ਨੂੰ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਮਾਰ ਰਹੇ ਨੇ ਲੋਕ ਓਏ ਅੱਜ ਪਤਾ ਲੱਗੂ ਇਹ ਕੰਮ ਦੇ ਬਾਪ ਨੂੰ ਮਾਵਾ ਮੇਮਨਿਆਂ ਨੂੰ ਨੀ ਜਨਮ ਦਿੰਦੀਆਂ ਸ਼ੇਰਾਂ ਨੂੰ ਜਨਮ ਦਿੰਦੀਆਂ ਨੇ ਚੱਕਾ ਬੈਲੀ ਆ ਚੱਕਾ ਬੈਲੀ ਐਵੇਂ ਨੀ ਲੋਕ ਥਰ ਥਰ ਕੰਮ ਦੇ ਆ ਜਾਓ ਓਏ ਆ ਸਾਵਾ ਬੜਿਆ ਦਾ ਪੁੱਤ ਚੱਕੇ ਦਾ ਮੁਕਾਬਲਾ ਕਰਨ ਵਾਸਤੇ ਭੇਜਿਆ ਸੀ ਤੈਨੂੰ ਇਹ ਪਤਾ ਸੀ ਤੈ ਮੇਰੀ ਜ਼ਮੀਨ ਵੀ ਤੈ ਹੁਣ ਤਾਂ ਲੈ ਲਈ ਬਖਸ਼ ਦੇ ਜਗਿਆ ਹੁਣ ਤੂੰ ਮੈਨੂੰ ਓਏ ਤੇਰੇ ਪੁੱਤ ਨੇ ਬਹੁਤ ਜ਼ੁਲਮ ਕੀਤੇ ਨੇ ਮੇਰੀ ਇਹਨੇ ਪੜ੍ਹਾਈ ਖਰਾਬ ਕਰਾਈ ਮੇਰੇ ਦੋਸਤ ਦਾ ਕਤਲ ਇਹਨੇ ਕੀਤਾ ਇਹ ਤੇਰੀ ਝੋਲੀ ਦੇ ਵਿੱਚ ਧਾਰ ਪਾਤਾ ਤਕੜਾ ਕਰਕੇ ਭੇਜੀ ਜੱਗੇ ਦਾ ਮੁਕਾਬਲਾ ਕਰਨ ਆਓ ਮੁੰਡਿਓ ਚਲ ਕੀ ਹੋ ਗਿਆ ਬਦਲਾ ਲੈਣਾ ਤੇ ਇੱਕ ਇੱਕ ਤੋਂ ਹੁਣ ਮੈਂ ਤੈਨੂੰ ਜਮਾ ਹੀ ਨਹੀਂ ਰੋਕਣਾ ਤੈ ਉੱਠ ਗਿਆ ਕੰਮੀਰੇ ਕੀ ਹੋ ਗਿਆ ਕੋਈ ਨੀ ਬਾਪੂ ਬਦਲਾ ਨਾ ਲਊ ਕੰਮੀਰੇ ਉੱਠੋ ਕੰਮੀਰੇ ਜੱਗਾ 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 ਫੇਰ ਆ ਗਿਆ ਜੱਗਾ ਜੱਗਾ ਹਾਏ ਜੱਗਾ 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 ਨਹੀਂ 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 ਜੱਗਾ ਕੀ ਹੋ ਗਿਆ ਜੀਤੋ ਕੀ ਹੋ ਗਿਆ ਤੈਨੂੰ ਜੱਗਾ ਕੀ ਕੌਣ ਜੱਗਾ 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 ਕੀ ਹੋ ਗਿਆ ਜੱਗਾ ਤੈਨੂੰ ਕੀ ਹੋ ਗਿਆ ਜੀਤੋ ਕੀ ਹੋ ਜੀਤੋ ਜੱਗਾ ਕੀ ਹੋ ਗਿਆ ਜੱਗਾ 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 ਫੇਰ ਆ ਗਿਆ ਜੱਗਾ ਫੇਰ ਆ ਗਿਆ ਹਾਏ ਹਾਂ ਜੱਗਾ ਫੇਰ ਆਓ ਸਾਥੀਓ ਜੋ ਦੁਸ਼ਮਣ ਹੈ ਦੁਸ਼ਮਣ
ਜੱਗੇ ਦੇ ਮੂਹਰੇ ਅੱਖ ਨੀਵੀ ਰੱਖ। ਓਏ ਗੱਲ ਸੁਣ, ਓਏ ਮੇਰੇ ਅੱਡੇ ਦੀ ਇਹਨੂੰ ਖਬਰ ਕਿਹਨੇ ਦਿੱਤੀ ਆ? ਬਾਈ ਮੈਂ ਤਾਂ ਦਿੱਤੀ ਨਹੀਂ ਹੈਗੀ। ਓਏ ਮੈਂ ਤੁਹਾਨੂੰ ਤਾਂ ਕਿਹਾ ਨੀ। ਓਏ ਲੱਲੀ ਛੱਲੀ ਕੀ ਮੁਕਾਬਲਾ ਕਰੂ ਮੇਰਾ ਅੱਗੇ? ਓਏ ਨਹੀਂ ਬਾਈ, ਖਬਰੀਆ ਨਾ ਬਾਈ ਨਾ। ਅਰੇ ਉੱਠੋ ਓਏ। ਓਏ ਇਹਨਾਂ ਨੂੰ ਮਾਰ ਕੇ ਕੀ ਆਪਣੇ ਆਪ ਨੂੰ ਵੱਡਾ ਦਲੇਰ ਬਣਦਾ? ਗੋਲੀ ਇਹਦੇ ਨੀ, ਗੋਲੀ ਤੇਰੇ ਮਾਰੂ ਚੱਕਿਆ ਤੇਰੇ। ਓਏ ਬੰਦਾ ਤੂੰ ਚੱਕੇ ਦਾ ਕਿ ਇਹਦਾ ਬੰਦਾ? ਮੈਂ ਇਹਦਾ ਹੀ ਬੰਦਾ ਹਾਂ। ਮੇਰੇ ਬਾਪ ਨੂੰ ਕੁੱਟਿਆ ਜੀ ਤੁਸੀਂ ਨਾ ਮੋਟਰ ਤੇ ਆ ਕੇ। ਹੈਪੀ ਹਾਂ ਬਾਈ, ਇਸੇ ਦੇ ਬੰਦੇ ਦੀ ਚੱਕੇ ਦੇ ਜਿਨ੍ਹਾਂ ਨੇ ਤੇਰੇ ਬਾਪ ਨੂੰ ਕੁੱਟਿਆ। ਓਏ ਦੇਖਦਾ ਕੀ ਆ ਚੱਕੇ ਨੇ? ਸੁਣੋ ਲਹੂ ਦੀ ਕਿਆ ਉਹਦੀ ਥਾਂ ਲਹੂ ਪਿਆ ਲਹੂ। ਉਹ ਲਹੂ ਪਿਆ ਤੈਨੂੰ ਲਹੂ ਚੱਕੇ ਨੇ। ਚੱਕੇ ਨੂੰ ਹੱਥ ਕਿਵੇਂ ਪਾਲੇਗਾ? ਓਏ ਜੱਗਾ ਬਦਮਾਸ਼ ਕਹਿੰਦੇ। ਜੱਗਾ ਬਦਮਾਸ਼ ਕਹਿੰਦੇ ਆ ਮੈਨੂੰ, ਜੱਗਾ ਬਦਮਾਸ਼। ਤੇਰੀ ਬਦਮਾਸ਼ੀ ਕੱਢਣੀ ਆ ਜੱਗਿਆ? ਓਏ ਤੇਰੇ ਪਿੰਡ ਦਾ ਕੱਲੇ ਕੱਲੇ ਦਾ ਲਹੂ ਪੀਤਾ ਮੈਂ ਲਹੂ। ਓ ਤੇਰਾ ਉਹੀ ਲਹੂ ਪੀਤਾ ਹੋਇਆ ਅੱਜ ਲੋਕਾਂ ਦਾ ਇਨਸਾਫ ਕਰਨ ਆਇਆ। ਓਏ ਜੱਗਾ ਬਲੈਕੀਆ ਨਾ ਤੇ ਜਾਣਦੇ ਆ ਲੋਕ ਜੱਗਾ ਬਲੈਕੀਆ। ਓਏ ਕਮ ਕੇ ਕਮ ਕਹਿੰਦੇ ਨੇ ਮੈਨੂੰ ਪਤਾ ਲੱਗੂ ਬਾਹਰ ਮੈਂ ਘੁੰਮਣ ਨਹੀਂ ਆਇਆ ਸੀ। ਤੁਹਾਡੇ ਵਰਗਿਆਂ ਦਾ ਉੱਠ ਜੱਗਾ ਬਨਵਾਸ ਕਹਿੰਦੇ ਆ ਜੱਗੇ ਦਾ ਮੁਕਾਬਲਾ ਕਰਨ ਆ ਗਿਆ ਤੂੰ। ਓਏ ਓਏ ਸੜਦਾ ਮੈਨੂੰ। ਓਏ ਜਿਉਂਦਾ ਰਹਿਣਾ? ਓਏ ਆਈ ਸਮਝ? ਓਏ ਸੜਦਾ ਮੈਨੂੰ ਤੇਰਾ ਤੇ ਕਤਲ ਕਰ ਦੂੰ। ਓਏ ਓਏ ਦੇਖ ਮੈਨੂੰ ਬਖਸ਼ ਦੇ, ਉਹ ਬਖਸ਼ ਦੇ। ਹੋਰ ਕਰੇਗਾ ਤੇ ਯਾਰ? ਓਏ ਤੇਰੇ ਪਿੰਡ ਤੋਂ ਮੈਂ ਇੰਨਾ ਦੂਰ ਚਲਿਆ ਜਾਵਾਂ ਤੇਰੇ ਪਿੰਡ ਕਿ ਨਹੀਂ ਦੇਖੂਗਾ। ਮਾਫ਼ ਕਰ ਦੇ ਬਾਈ, ਬਹੁਤ ਕਤਲ ਕੀਤੇ ਬਹੁਤ। ਉਹ ਮੈਨੂੰ ਮਾਫ਼ ਕਰ ਦੇ ਬਾਈ, ਅੱਗੇ ਤੋਂ ਮੈਂ ਗਲਤ ਕੰਮ ਨਹੀਂ ਕਰਦਾ। ਮਾਫ਼ ਤੈਨੂੰ ਇਹ ਸਜ਼ਾ ਦੇ ਮਾਰਦਾ ਚੱਕਿਆ। ਤੇਰੇ ਜੇਕ ਦੀਆਂ ਕੜੀਆਂ ਖਤਮ ਹੋ ਚੁੱਕੀਆਂ ਨੇ,
ਉਹ ਮੈਨੂੰ ਬਖਸ਼ ਦੇ ਭਾਈ ਏਕੰਬੀਰੇ ਇਹਨੂੰ ਮਾਫ ਕਰ ਦੋ ਵੀਰੇ ਮਾਫ ਕਰ ਦਾਂ ਮਾਫ ਕਰ ਦੋ ਵੀਰੇ ਗੋਲੀ ਨਾ ਮਾਰਿਓ ਵੀਰੇ ਇਹਨੇ ਗਰੀਬਾਂ ਦੇ ਉੱਤੇ ਬਹੁਤ ਅਤਿਆਚਾਰ ਕੀਤਾ ਕੁੜੀਏ बदमाश बंदे नाल भाई अगे तो नहीं मैं गलत काम करदा गलत काम कुड़ी आ कह के तां मेरे हाथ बनते बापू हफ्त चल तू हम छड़ दे तू आदी भैन कन्नी देख छड़ दे छड़ दे मेरा वास्ता नहीं तां जेदा मैं छड़ दे पुत्त भोगा चित कर देना जी बापू छड़ दे पुत्त बस छड़ दे चल छड़ता बापू ने ਮੈਨੂੰ ਆਪਣੀ ਗੱਲ ਤੇ ਬਹੁਤ ਜ਼ਿਆਦਾ ਪਛਤਾਵਾ ਵੀ ਮੈਂ ਤੇਰੇ ਨਾਲ ਗਲਤ ਕੰਮ ਕਰਿਆ ਸੀ ਤੇ ਮੈਂ ਪਿੰਡ ਦੀਆਂ ਜ਼ਮੀਨਾਂ ਤੇ ਆ ਬੁਰੇ ਕੰਮ ਛੱਡ ਦੂੰਗਾ ਤੇ ਆਪਾਂ ਵੀ ਲੋਕਾਂ ਵਾਂਗੂ ਘਰ ਬਸਾਵਾਂਗੇ ਆਪਣਾ ਆਪਾਂ ਵਿਆਹ ਕਰਾਵਾਂਗੇ ਆ ਚੱਲੀਏ।